ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਅਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਪਿਛਲੇ ਦਿਨਾਂ ਦੇ ਵਿੱਚ ਜਾਂ ਹਰ ਰੋਜ਼ ਕਿਤੇ ਨਾ ਕਿਤੇ ਬੇਅਦਬੀ ਦੀਆਂ ਘਟਨਾ ਦਾ ਸਾਨੂੰ ਨਾ ਕੋਈ ਖਬਰ ਮਿਲ ਜਾਂਦੀ ਹੈ, ਇੱਕ ਦੁੱਖਦਾਈ ਖਬਰ ਕਿ ਬੇਅਦਬੀ ਹੋ ਗਈ। ਪਰ ਦੇਖਣ ਵਿੱਚ ਇਹ ਆ ਰਿਹਾ ਆ, ਸਭ ਤੋਂ ਵੱਧ ਬੇਅਦਬੀ ਅਸੀਂ ਆਪ ਹੀ ਕਰ ਰਹੇ ਹਾਂ ਜਿਨ੍ਹਾਂ ਨੇ ਪੱਗਾਂ ਸਿਰ ਫਸਾਈ ਹੋਈ ਹੈ। ਇੱਕ ਪਾਸੇ ਤਾਂ ਅਖੰਡ ਪਾਠ ਸਾਹਿਬ ਆਰੰਭ ਕੀਤੇ ਹੋਏ ਆ। ਅਖੰਡ ਪਾਠ ਆਰੰਭ ਕਰਨ ਦਾ ਮਤਲਬ ਇਹ ਨਹੀਂ ਸੀ ਕਿ ਆਪਾਂ ਸਿਰਫ ਫੋਰਮੈਲਿਟੀ ਲਈ ਪਾਠ ਆਰੰਭ ਕਰਤਾ ਅਤੇ 3 ਦਿਨ ਉਹ ਪਾਠ ਚੱਲਦਾ ਰਹੇ ਤਾਂ ਕੋਈ ਸੁਣੇ ਨਾ। ਸ਼ਾਮ ਦੇ ਟਾਈਮ ਇੱਕ ਪਾਸੇ ਪੱਕੀ ਬਾਣੀ ਜਿਹਨੂੰ ਮਹਾਰਾਜ ਦੇ ਪ੍ਰਵਚਨ ਕਹਿੰਦੇ ਆਪਾਂ, ਉਹ ਸੰਗਤ ਨੇ ਆ ਕੇ ਸੁਣਨੇ ਸੀ। ਆਪਾਂ ਕੱਚੀਆਂ ਧਾਰਨਾ ਬੋਲ ਕੇ ਉਹਨੂੰ ਬਾਣੀ ਤੋਂ ਬਾਂਝੇ ਰੱਖਿਆ ਉਸ ਸੰਗਤ ਨੂੰ। ਜਿਹੜਾ ਗ੍ਰੰਥੀ ਸਿੰਘ ਉਹ ਬਾਣੀ ਪੜ੍ਹ ਰਿਹਾ ਆ, ਅਖੰਡ ਪਾਠ ਸਾਹਿਬ ਡਿਊਟੀ ਲਾ ਰਿਹਾ ਆ, ਉਹ ਜਵਾਨ ਤਾਂ ਉਹਦੀ ਹੋ ਸਕਦੀ ਆ, ਪਰ ਉਹ ਪ੍ਰਵਚਨ ਜਿਹੜੀ ਅਕਾਲ ਪੁਰਖ ਦੀ ਬਾਣੀ ਆ ਉਹ ਸਾਨੂੰ ਕੀ ਸਮਝਾ ਰਹੀ ਆ, ਕੀ ਕਹਿ ਰਹੀ ਆ। ਸੋ ਵੀਡੀਓ ਨਾਲ ਚੱਲ ਰਹੀ, ਤੁਸੀਂ ਆਪ ਹੀ ਦੇਖੋ। ਅਖੰਡ ਸਾਹਿਬ ਦੀ ਆਰੰਭਤਾ ਆ, ਪਾਠੀ ਸਿੰਘ ਕਰ ਰਿਹਾ ਆਪਣਾ ਪਾਠ ਕਰ ਰਿਹਾ ਆ। ਦੂਜੇ ਪਾਸੇ ਮੂਹਰੇ ਬੈਠੇ, ਹੁਣ ਮੈਂ ਕੀ ਕਹਾਂ, ਮੇਰੇ ਤੋਂ ਸ਼ਬਦ ਨਹੀਂ ਹੈ ਕਿ ਅਸੀਂ ਕਿੰਨੀ ਬੇਅਦਬੀ ਕਰਦੇ ਹਾਂ। ਜਿਹੜੀ ਸੰਗਤ ਮੇਰੀਆਂ ਭੈਣਾਂ ਸੱਜ ਕੇ ਬੈਠੀਆਂ ਹੋਈਆਂ ਆ, ਵੀਰ ਬੈਠੇ ਹੋਏ ਆ, ਵੱਡੀ ਗਿਣਤੀ ਹੋਏ ਸੰਗਤ ਆ, ਇਹ ਕੀਰਤਨ ਕਰਕੇ ਉਹ ਜਿਹੜੀ ਬਾਣੀ ਅਕਾਲ ਗੁਰੂ ਨਾਨਕ ਸਾਹਿਬ ਦੀ ਬਾਣੀ, ਅਕਾਲ ਪੁਰਖ ਦੀ ਬਾਣੀ, ਸੱਚ ਦੀ ਬਾਣੀ, ਉਹਦੇ ਬਚਨਾਂ ਤੋਂ ਸਾਰੀ ਸੰਗਤ ਬਾਂਝੇ ਰੱਖਿਆ ਜਾ ਰਿਹਾ ਸਾਰੀ ਸੰਗਤ ਨੂੰ। ਸੋ ਇਹ ਵੀ ਇੱਕ ਬੇਅਦਬੀ ਆ, ਅਤੇ ਬੇਨਤੀ ਆ ਇਸ ਮੁੱਦੇ 'ਤੇ ਜ਼ਰੂਰ ਬੋਲੋ, ਕਿਉਂਕਿ ਪਿੰਡ ਜਮਸ਼ੇਰ ਦੇ ਵਿੱਚ ਸਮੂਹ ਜਿਹੜੀਆਂ ਗੁਰੂ ਘਰ ਦੀਆਂ ਕਮੇਟੀਆਂ ਵੱਲੋਂ ਇੱਕ ਮਤਾ ਪਾਇਆ ਗਿਆ ਸੀਗਾ, ਜਿਹਦੇ ਵਿੱਚ ਜਦੋਂ ਵੀ ਅਖੰਡ ਪਾਠ ਸਾਹਿਬ ਆਰੰਭ ਹੋਣਾ ਆ, ਉਹਦੇ ਵਿੱਚ ਅਖੰਡ ਪਾਠ ਸਾਹਿਬ ਆਰੰਭਤਾ ਦੇ ਵਿੱਚ ਸ਼ਾਮ ਜਿਹੜੀਆਂ 2 ਸ਼ਾਮ ਆਉਂਦੀਆਂ ਆ, ਉਹਦੇ ਵਿੱਚ ਕੋਈ ਵੀ ਆਰਤੀ ਨਹੀਂ ਪੜੂਗਾ, ਕੋਈ ਕੀਰਤਨ ਨਹੀਂ ਹੋਊਗਾ। ਉਹ 2 ਘੰਟੇ ਜਾਂ 3 ਘੰਟੇ ਮਹਾਰਾਜ ਦੀ ਉਹ ਬਾਣੀ ਜਿਹੜੀ ਚੱਲ ਰਹੀ ਆ ਉਹਦਾ ਪ੍ਰਵਾਹ ਚੱਲਣਾ ਸੀਗਾ, ਅਤੇ ਉਹਦੀ ਉਲੰਘਣਾ ਤੁਹਾਡੇ ਸਾਹਮਣੇ ਆ ਜਿਹੜੀ ਹੋਈ ਆ। ਬਾਬਾ ਸ਼੍ਰੀ ਚੰਦ ਜੀ ਦਾ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ ਧਰਮਸ਼ਾਲਾ ਦੇ ਵਿੱਚ, ਉੱਥੇ ਜਿਹੜੇ ਵੀਰ ਜੀ ਸੇਵਾ ਕਰਦੇ ਆ ਗ੍ਰੰਥੀ ਸਿੰਘ ਦੀ, ਉਹਨਾਂ ਨੇ ਆਪ ਹੀ ਇਹ ਸਾਰੀਆਂ ਮਰਿਆਦਾ ਭੰਗ ਕੀਤੀਆਂ, ਅਤੇ ਇਹਦਾ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਉੱਤਰ ਦਿਓ ਕਿ ਇਹ ਸਹੀ ਆ ਜਾਂ ਗਲਤ ਆ, ਅਤੇ ਕੀ ਇਹ ਗੱਲਾਂ ਸਹੀ ਆ। ਜਦੋਂ ਆਪਾਂ ਬਾਣਾ ਮਹਾਰਾਜ ਦੀ ਬਾਣੀ ਨਾਲ ਜੋੜਨਾ ਸੀ, ਆਪਾਂ ਉਹੀ ਕੱਚੀਆਂ ਧਾਰਨਾ ਪੜ੍ਹ ਕੇ ਅਤੇ ਬਾਂਝੇ ਰੱਖ ਰਹੇ ਹਾਂ ਸੰਗਤ ਨੂੰ। ਸੋ ਤੁਸੀਂ ਦੇਖ ਹੀ ਲਿਆ ਕਿ ਜਿਹੜਾ ਚੱਲਦੇ ਬਾਣੀ ਦੇ ਪ੍ਰਵਾਹ ਦੇ ਵਿੱਚ ਆਪਾਂ ਉਹ ਝੜੀਕਾ ਬਣਦੇ ਹਾਂ। ਸੋ ਇੱਕ ਛੋਟੀ ਜਿਹੀ ਗੱਲ ਆ, ਜਦੋਂ ਕੋਈ ਦਰਿਆਵੀ ਕਿਸੇ ਡੇਰੇਦਾਰ ਕੋਈ ਆ ਕੇ ਸਾਨੂੰ ਪ੍ਰਵਚਨ ਕਰਦਾ ਆ, ਉਹਦੇ ਬਰਾਬਰ ਬਹਿ ਕੇ ਅਸੀਂ ਕਦੇ ਵੀ ਬੋਲਦੇ ਨਹੀਂ, ਉਹਦੀਆਂ ਗੱਲਾਂ ਸੁਣਦੇ ਹਾਂ। ਇਹ ਗੱਲਾਂ ਅਕਾਲ ਪੁਰਖ ਦੀਆਂ ਜਿਹੜੀਆਂ ਸਾਡੇ ਕੰਨਾਂ ਵਿੱਚ ਪੈਣੀਆਂ ਸੀਗੀਆਂ, ਅਤੇ ਇੱਥੇ ਜਵਾਨ ਸਾਡੀ ਹੋ ਸਕਦੀ ਹੈ, ਇਹ ਬਚਨ ਗੁਰੂ ਨਾਨਕ ਸਾਹਿਬ ਦੇ, ਗੁਰੂ ਨਾਨਕ ਸਾਹਿਬ ਬੋਲ ਰਹੇ ਆ, ਪਰ ਕੀ ਇੱਕ ਜਗ੍ਹਾ 'ਤੇ 2-2 ਬੁਲਾਰੇ ਹੋ ਸਕਦੇ? ਤੁਸੀਂ ਇਸ ਚੀਜ਼ ਦਾ ਜਵਾਬ ਦੇਣਾ ਆ। ਇਹ ਬੇਅਦਬੀਆਂ ਅਸੀਂ ਆਪ ਕਦੋਂ ਰੋਕਾਂਗੇ? ਸਭ ਤੋਂ ਵੱਧ ਬੇਅਦਬੀ ਅਸੀਂ ਆਪ ਕਰਦੇ ਹਾਂ।
ਇੰਨੀਆਂ ਕੁ ਬੇਨਤੀਆਂ ਕਿ ਜਦੋਂ ਮਹਾਰਾਜ ਦੀ ਬਾਣੀ ਚੱਲਦੀ ਹੁੰਦੀ ਹੈ, ਪ੍ਰਵਾਹ ਚੱਲਦਾ ਬਾਣੀ ਦਾ, ਉਹਦੇ ਵਿੱਚ ਮਨ ਮਤ ਵਾਲੇ ਕੰਮ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।